ਹੁਣ ਤੁਸੀਂ ਇਸ ਤਰ੍ਹਾਂ ਕਰੋ, ਮੈਂ ਉਸ ਗੱਡੀ 'ਚ ਚੱਲਾਂ। ਹਾਂਜੀ ਉਸ ਤੁਸੀਂ ਹੁਣ ਇੱਧਰ ਕੰਮ ਖੜਾ ਇੱਥੇ ਪਰ ਕਾਟਨ ਵੀ ਪਿਆ ਬੈਗ। ਹਾਂਜੀ ਇਹ ਤੁਸੀਂ ਇਸ ਤੋਂ ਖਿੱਚੋ। अल्लाहु अकबर। मैं तो कहता हूँ चल, क्या कहते हैं, निकलते हैं। आगे नहीं है, ऐसे वो मटन नहीं बना है। ਹੁਣ ਤੁਸੀਂ ਇਸ ਤਰ੍ਹਾਂ ਕਰੋ, ਮੈਂ ਉਸ ਗੱਡੀ 'ਚ ਚੱਲਾਂ। ਹਾਂਜੀ ਉਸ ਤੁਸੀਂ ਹੁਣ ਇੱਧਰ ਕੰਮ ਖੜਾ ਇੱਥੇ ਪਰ ਕਾਟਨ ਵੀ ਪਿਆ ਬੈਗ। ਹਾਂਜੀ ਇਹ ਤੁਸੀਂ ਇਸ ਤੋਂ ਖਿੱਚੋ। अल्लाहु अकबर।